एक करीब 22 पिंडां दियां पंचायती जमीना दियां फरदां ने मेरे कोल, जिदे विच बुढ़ा थे, बड़ैच, बालसराय, जोधे, ये पिंड ने 22 पिंड जिन्हां दियां पंचायती जमीना 2500 एकड़ तो वध जमीन है, जिते डेरा राधा स्वामी ने कब्जे किए हुए। और मंत्री साहब ने वादा भी किया कि छडावांगे, पर अजे तक डेरा राधा स्वामियों को एक मरला जमीन का भी जड़ा है वो कब्जा नहीं छड़ाया गया। पंचायत मंत्री पंजाब सरकार ते मुख्यमंत्री पंजाब सरकार नूं अपील करदा कि डेरा राधा स्वामियों वालों हजारां एकड़ पंचायती जमीन से जो नजायज कब्जे किए ने भगवंत मान सरकार जिथे होर नजायज़ कब्जे छुड़ा रही है, उत्थे ही लोक भलाई इंसाफ वैलफेयर सोसाइटी के प्रधान ते किसान आगू बलदेव सिरसा ने सरकार तो मंग की है कि वादे मुताबिक राधा स्वामी डेरा ब्यास वालों वड़ैच पिंड की दब्बी 80 एकड़ पंचायती जमीन बिना किसी देरी तो खाली करा के पंचायत के हवाले की जाए। मीडिया नाल गलबात करदियां सिरसा ने दस्या कि सन 2016 दे विच पिंड वड़ैच की करीब 80 एकड़ जमीन का डेरा राधा स्वामी के कब्जे तो छुड़ा के तुरंत पंचायत के हवाले करन दा हाई कोर्ट का आदेश अज तक लागू नहीं हो सकया ते अज भी यह जमीन सियासी दबा करके डेरे दे ही नजायज़ कब्जे विच है। उन्हां कहा कि आम आदमी पार्टी ने वादा किया कि उन्हां दी सरकार बनन ते यह जमीन बिना किसी देरी दे पंचायत के हवाले की जाएगी, पर हाले तक कोई भी कार्रवाई नहीं हुई। मैं अपने शहर अमृतसर की प्रेस का बहुत बहुत धन्यवाद करदा जिन्होंने काफ़ी चिर पिछों इतने दर्शन करन दा मौका मिलया। तो अज आप जिहड़ी गलबात करनी है वो डेरा राधा स्वामी के संबंध में, जो कि आप जी नूं पता है कि सियाणे कहिंदे आ कि देर आए दुरुस्त आए। आपको पता है कि आर्मी ने डेरा ब्यास के लागे जिहड़ियां जमीना सी किसानां दियां अक्वायर कीतियां सी, लेकिन उन्हां काफ़ी जमीना दे उत्ते नजायज़ कब्जे भी डेरा राधा स्वामियों ने आर्मी की जमीन दे उत्ते कीता होया। लेकिन हुण जिहड़ा एक केस होया जिहड़ा अज अखबारां दे विच खबरां भी आईयां ने कि हाई कोर्ट दे विच यूनियन ऑफ इंडिया ने एक केस पाया कि जिहड़ियां डीपू दे लागे 1000 मीटर दी दूरी दे अंदर जिहड़ियां इन्हां ने बिल्डिंगां बनाईयां ने जां चार दुआरी बनाई है, तो वह जिहड़ी आ वह हाई कोर्ट दे ऑर्डरां नाल कल नूं जाने के 11 जून नूं डिप्टी कमिश्नर अमृतसर जिहड़ा आप खुद उत्थे निशानदेही करवाउण वास्ते जा रहा है। और मैं कहांगा कि बहुत वधिया ये शुरुआत है, क्योंकि इस डेरे नूं हुण तक जिस तरह समय समय दियां सरकारां ने ते राजनीतिक पार्टियां ने इन्हां नूं हर तरह की खुली छूट दिती हुई सी, इन्हां ने हुण तक 22 पिंडां दियां पंचायतां दियां जमीनां ते कब्जे, दरिया दे बहाव बदल देने, गुरद्वारां दियां जमीनां ते कब्जे, इत्थों तक कि शड्यूल कास्टां दियां जमीनां दियां जिहड़ियां ने उन्हां दे उत्ते भी दो दो मरले के जिहड़े कब्जे सी उन्हां ते भी इन्हां ने दो दो मरले के जिहड़ा जमीन प्लाट सी उन्हां दे उन्हां ते भी कब्जे। सो बहुत किया। तो एक केस मैं तुहानूं वो दसना चाहुंदा कि आ पिंड वड़ैच, जिस वड़ैच पिंड की सैकड़े एकड़ जमीन ये 1983 तो लैके तो हुण तक हड़प कर चुके, लेकिन 2015 दे विच इन्हां ने 79 एकड़ 5 कनाल 10 मरले जमीन जिहड़ी आ वो एक फर्जी तबादला करके ते ये जमीन अंदर लै रहे सी ते उन्हां नूं किते दे रहे सी, लेकिन वो इन्हां दा जिहड़ा काम सी सिरे ना चढ़िया। ते फिर इन्हां ने पंचायत कोलों रेजुलेशन पा के ते वो जमीन जिहड़ी 80 एकड़ जमीन आ उन्हों इन्हां ने बंजर ते उहदे विच
ਝੰਗੀ ਝਾੜੀ ਇਹ ਲੈ ਕੇ ਰੇਤਾ ਖੱਡੇ ਦੱਸ ਕੇ ਅਤੇ ਬੇਆਬਾਦ ਦੱਸ ਕੇ ਅਤੇ ਉਹ ਜ਼ਮੀਨ ਇਹਨਾਂ ਨੇ ਬੋਲੀ ਕਰਾਉਣੀ ਸੀ ਜਿਹਦੀ ਕਿ ਬੋਲੀ 4 ਅਤੇ 5 ਜਨਵਰੀ 2016 ਨੂੰ ਹੋਣੀ ਸੀ। ਲੇਕਿਨ ਮੇਰੇ ਕੋਲ ਪਿੰਡ ਦੇ ਆਦਮੀ ਪਹੁੰਚੇ ਅਤੇ ਉਹਨਾਂ ਨੇ ਕਿਹਾ ਕਿ ਇਹ ਸਾਡੀ ਜ਼ਮੀਨ ਜਾ ਰਹੀ ਆ ਅਤੇ ਤੁਸੀਂ ਇਹ ਸਾਡੀ ਜ਼ਮੀਨ ਬਚਾਓ। ਮੈਂ ਹਾਈਕੋਰਟ ਤੱਕ ਪਹੁੰਚ ਕੀਤੀ ਔਰ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈਕੋਰਟ ਨੇ ਉਸ ਜ਼ਮੀਨ ਦੇ ਉੱਤੇ ਸਟੇ ਕਰਤਾ ਅਤੇ ਉਸ ਤੋਂ ਬਾਅਦ 8/12/2018 ਦੇ ਵਿੱਚ ਆ ਹਾਈਕੋਰਟ ਦੇ ਆਰਡਰ ਨੇ 8/12/2016 ਦੇ ਆ ਆਰਡਰ ਨੇ ਜਿਹੜੇ ਕਿ ਉਹ ਮੈਂ ਕੇਸ ਪਾਇਆ ਸੀ 80 ਏਕੜ ਜ਼ਮੀਨ ਜਿਹੜੀ ਇਹ ਫਰਜ਼ੀ ਬੋਲੀ ਕਰਕੇ ਅਤੇ ਕੌਡੀਆਂ ਦੇ ਭਾਰ ਲਜਾ ਰਹੇ ਸਨ ਅਤੇ ਉਹ ਜ਼ਮੀਨ ਜਿਹੜੀ ਸੀ ਰੁਕ ਗਈ। ਲੇਕਿਨ ਉਸ ਤੋਂ ਬਾਅਦ ਅਸੀਂ ਇਸ ਜ਼ਮੀਨ ਦੇ ਉੱਤੇ ਜਿਹੜਾ ਸੀ ਨਿਸ਼ਾਨਦੇਹੀ ਕਰਵਾ ਕੇ ਅਤੇ ਪਿੰਡ ਦੀ ਪੰਚਾਇਤ ਜਿਹੜੀ ਸੀ ਉਹ ਕਹਿੰਦੀ ਸੀ ਕਿ ਸਾਨੂੰ ਕਬਜ਼ਾ ਦਿਵਾਓ। ਲੇਕਿਨ ਸਮੇਂ ਸਮੇਂ ਦੀ ਸਰਕਾਰ ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਦੱਸਿਆ ਕਿਵੇਂ ਕੀਤਾ, ਲੇਕਿਨ ਅਸੀਂ ਉਹ ਜ਼ਮੀਨ ਦੀ ਜਿਹੜੀ ਸੀ ਨਿਸ਼ਾਨਦੇਹੀ ਕਰਾਉਣ ਵਾਸਤੇ ਦਰਖਾਸਤਾਂ ਦਿੱਤੀਆਂ ਅਤੇ ਆਹ ਲੈਟਰ ਪੈਡ ਦੇ ਉੱਤੇ ਆਹ ਤੁਸੀਂ ਵੇਖ ਸਕਦੇ ਹੋ ਕਿ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਰਈਆ ਵੱਲੋਂ ਚਿੱਠੀਆਂ ਸੀ ਜਿਹੜੀ ਕਿ ਕਹਿੰਦੇ ਸੀ ਕਿ ਅਸੀਂ ਨਿਸ਼ਾਨਦੇਹੀ ਕਰਾਤੀ ਆ ਜਦੋਂ ਕਿ ਉਹ ਨਿਸ਼ਾਨਦੇਹੀ ਨਹੀਂ ਕਰਵਾਈ। ਅੱਜ ਤੱਕ ਉਸ ਜ਼ਮੀਨ ਦੀ ਨਿਸ਼ਾਨਦੇਹੀ ਨਹੀਂ ਹੋਈ। ਹੁਣ ਅੱਜ ਮੈਂ ਆਪ ਤੁਹਾਡੇ ਪ੍ਰੈਸ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਦਾ ਕਿ 2016 ਦੇ ਵਿੱਚ ਜੋ ਇਹ ਹਾਈਕੋਰਟ ਦੇ ਆਰਡਰ ਤੁਹਾਨੂੰ ਗਾਏ ਨੇ, ਆਹ ਪਟੀਸ਼ਨ ਮੈਂ ਪਾਈ ਸੀ ਜਿਹਦੇ ਤੁਹਾਨੂੰ ਆਰਡਰ ਵਿਖਾਏ ਨੇ, ਇਸ ਪਟੀਸ਼ਨ ਦੇ ਮੁਤਾਬਕ ਇਹ 80 ਏਕੜ ਜ਼ਮੀਨ ਵੜੈਚ ਪਿੰਡ ਦੀ ਆ, ਗ੍ਰਾਮ ਪੰਚਾਇਤ ਵੜੈਚ। ਇਹ ਜਿਹੜੀ ਜ਼ਮੀਨ ਆ ਇਹ ਛਡਾਈ ਜਾਣੀ ਚਾਹੀਦੀ ਆ। ਔਰ ਇਹਦੇ ਸੰਬੰਧ ਵਿੱਚ ਜਦੋਂ ਸਾਡੀ 17 ਮਈ ਨੂੰ ਮੀਟਿੰਗ ਹੋਈ ਸੀ CM ਸਾਹਿਬ ਦੇ ਨਾਲ, ਤਾਂ ਉਸ ਦਿਨ ਵੀ ਮੈਂ ਇਹ ਗੱਲ ਰੱਖੀ ਸੀ ਕਿ ਤੁਸੀਂ ਜਿਹੜੇ ਆ ਆਮ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਛਡਾ ਰਹੇ ਹੋ, ਉਹਨਾਂ ਦੇ ਵਿੱਚ ਅਸੀਂ ਇਹ ਗੱਲ ਰੱਖੀ ਸੀ ਕਿ ਜਿਨ੍ਹਾਂ ਲੋਕਾਂ ਨੇ ਜ਼ਮੀਨਾਂ ਆਬਾਦ ਕਰਾਈਆਂ ਨੇ ਜਾਂ ਲੰਬੇ ਸਮੇਂ ਤੋਂ ਬੈਠੇ ਨੇ, ਪੈਸੇ ਵੀ ਭਰੇ ਨੇ, ਇੱਥੋਂ ਤੱਕ ਸਾਡੇ ਕੋਲ ਕੇਸ ਆਏ ਕਿ 1904 ਦੇ ਵੀ ਉਹਨਾਂ ਲੋਕਾਂ ਦੇ ਕਾਬਜ਼ ਨੇ 1904 ਤੋਂ ਲੈ ਕੇ, ਅਤੇ ਉਹ ਜ਼ਮੀਨਾਂ ਦੇ ਵਾਕਾਰ ਸੀ ਉਹਨਾਂ ਕੋਲ ਤਾਂ ਤੁਸੀਂ ਛਡਵਾ ਰਹੇ ਹੋ, ਜਦੋਂ ਕਿ ਇਹ ਗਲਤ ਹੈ। ਜਿਹੜੀਆਂ ਵਾਜਬ ਜ਼ਮੀਨਾਂ ਨੇ ਤੁਹਾਡੀਆਂ ਪੰਚਾਇਤ ਦੀਆਂ ਜ਼ਮੀਨਾਂ ਨੇ ਅਤੇ ਪੋਲੀਟੀਕਲ ਦਬਾਅ ਥੱਲੇ ਜਾਂ ਕਿਸੇ ਨੇ ਵੀ ਆਪਣੀ ਹਿੱਕ ਦੇ ਜ਼ੋਰ ਦੇ ਨਾਲ ਉਹਨਾਂ 'ਤੇ ਨਜਾਇਜ਼ ਕਬਜ਼ੇ ਕੀਤੇ, ਉਹ ਤਾਂ ਛਡਾਓ। ਪਰ ਮੈਂ ਕਿਹਾ ਵੀ ਤੁਸੀਂ ਆਹ ਜਿਹੜੇ ਵੱਡੇ ਵੱਡੇ ਮਗਰਮੱਛ ਨੇ ਜਿਹਦੇ ਵਿੱਚ ਡੇਰਾ ਰਾਧਾ ਸੁਆਮੀ, ਸਤਸੰਗ ਬਿਆਸ, ਔਰ ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਹ ਤੁਹਾਡੇ ਸਾਹਮਣੇ ਇਹ ਕਰੀਬ 22 ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਦੀਆਂ ਫਰਦਾਂ ਨੇ ਮੇਰੇ ਕੋਲ, ਜਿਹਦੇ ਵਿੱਚ ਬੁੱਢਾ ਥੇ, ਬੜੈਚ, ਬਲਸਰਾਏ, ਜੋਧੇ ਅਤੇ ਇਸ ਤਰ੍ਹਾਂ ਕਰਕੇ ਇਹ ਪਿੰਡ ਨੇ 20-22 ਪਿੰਡ ਜਿਨ੍ਹਾਂ ਦੀਆਂ ਪੰਚਾਇਤੀ ਜ਼ਮੀਨਾਂ 2500 ਏਕੜ ਤੋਂ ਵੱਧ ਇਹ ਜ਼ਮੀਨ ਹੈ ਜਿਹ 'ਤੇ ਡੇਰਾ ਰਾਧਾ ਸੁਆਮੀ ਨੇ ਕਬਜ਼ੇ ਕੀਤੇ ਹੋਏ। ਅਤੇ ਮੈਂ ਇਹ ਗੱਲ ਕਹੀ ਸੀ ਕਿ ਤੁਸੀਂ ਉਹ ਛਡਾਓ, ਔਰ ਮੰਤਰੀ ਸਾਹਿਬ ਨੇ ਵਾਅਦਾ ਵੀ ਕੀਤਾ ਸੀ ਕਿ ਛਡਾਵਾਂਗੇ, ਪਰ ਅਜੇ ਤੱਕ ਡੇਰਾ ਰਾਧਾ ਸੁਆਮੀਆਂ ਤੋਂ ਇੱਕ ਮਰਲਾ ਜ਼ਮੀਨ ਦਾ ਵੀ ਜਿਹੜਾ ਹੈ ਉਹ ਕਬਜ਼ਾ ਨਹੀਂ ਛਡਾਇਆ ਗਿਆ, ਜਿਸ ਕਰਕੇ ਮੈਂ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਪੰਚਾਇਤ ਮੰਤਰੀ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਡੇਰਾ ਰਾਧਾ ਸੁਆਮੀਆਂ ਵੱਲੋਂ 1000 ਏਕੜ ਪੰਚਾਇਤੀ ਜ਼ਮੀਨ 'ਤੇ ਜੋ ਨਜਾਇਜ਼ ਕਬਜ਼ੇ ਕੀਤੇ ਨੇ ਉਹ ਤੁਰੰਤ ਛਡਾਏ ਜਾਣੇ ਚਾਹੀਦੇ ਆ। ਔਰ ਜੋ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈਕੋਰਟ ਵੱਲੋਂ ਆਰਡਰ ਹੋਏ ਨੇ, ਜਿਹੜੀ ਕਿ ਇੱਥੇ ਆਰਮੀ ਦਾ ਅਸਰੇ ਦਾ ਡੀਪੂ ਹੈ, ਉਹਦੇ ਕਾਨੂੰਨ ਤੌਰ ਦੇ ਉੱਤੇ 1000 ਮੀਟਰ ਦੇ ਏਰੀਏ ਦੇ ਅੰਦਰ ਕੋਈ ਵੀ ਚਾਰ ਦੁਆਰੀ ਜਾਂ ਉੱਥੇ ਕੋਈ ਬਿਲਡਿੰਗ ਨਹੀਂ ਬਣਾ ਸਕਦਾ। ਲੇਕਿਨ ਇਹਨਾਂ ਦੀਆਂ ਬਿਲਡਿੰਗਾਂ ਵੀ ਬਣੀਆਂ ਨੇ, ਚਾਰ ਦੁਆਰੀ ਵੀ ਹੋਈ ਆ, ਔਰ ਮੈਨੂੰ ਜੋ ਰਿਪੋਰਟਾਂ ਮਿਲੀਆਂ ਨੇ ਮੈਂ ਤੁਹਾਡੇ ਰਾਹੀਂ ਉਹ ਸਰਕਾਰ ਤੱਕ ਅਤੇ ਪ੍ਰਸ਼ਾਸਨ ਨੂੰ ਇੱਕ ਸੁਚੇਤ ਕਰਨੀ ਕਰਨਾ ਚਾਹੁੰਦਾ।
ਮੈਨੂੰ ਇਹ ਰਿਪੋਰਟਾਂ ਮਿਲੀਆਂ ਨੇ ਕਿ ਕੱਲ੍ਹ ਨੂੰ ਡੇਰਾ ਰਾਧਾ ਸਵਾਮੀ ਦੇ ਕਾਫੀ ਲੋਕ ਉੱਥੇ ਆ ਰਹੇ ਨੇ ਜਿਹੜੇ ਇਹ ਚੀਜ਼ ਕਹਿਣਗੇ ਕਿ ਜਿੱਥੇ ਇਹਨਾਂ ਦੇ ਡੀਪੂ ਦੇ ਆਰਮੀ ਦਾ ਡੀਪੂ ਹੈ ਅਤੇ ਜਿੱਥੇ ਅਸਲਾ ਪਿਆ ਇਹਨਾਂ ਦਾ ਉਸ ਜਗ੍ਹਾ ਤੋਂ ਲੈ ਕੇ 1000 ਮੀਟਰ ਦੀ ਜਿਹੜੀ ਆ ਉਹ ਦੂਰੀ ਜਿਹੜੀ ਆ ਉਹ ਤੈਅ ਕੀਤੀ ਜਾਵੇ ਉੱਥੋਂ ਨਿਸ਼ਾਨਦੇਹੀ ਹੋਣੀ ਚਾਹੀਦੀ ਆ ਪਰ ਜਿਸ ਤਰ੍ਹਾਂ ਹੁਣ ਆਪਾਂ ਇੱਥੇ ਆ ਪੀ ਆਰ ਰੈਜੀਡੈਂਸੀ ਹੋਟਲ ਦੇ ਵਿੱਚ ਬੈਠੇ ਹਾਂ ਇਹਦੀ ਜਿਹੜੀ ਹੱਦ ਹੈ ਇਹ ਘੱਟ ਤੋਂ ਘੱਟ ਵੀ ਹੋਏ ਅਤੇ ਮੇਰਾ ਖਿਆਲ ਹੈ ਸੜਕ ਜਿਹੜੀ ਹੈ ਉੱਥੋਂ ਇਹ 40 ਫੁੱਟ ਦੀ ਦੂਰੀ 'ਤੇ ਹੋਵੇਗੀ ਅਤੇ ਜੇ ਇਹ ਗੱਲ ਕਹੀ ਜਾਵੇ ਕਿ ਇਸ ਮੇਜ਼ ਤੋਂ ਲੈ ਕੇ ਹੋਟਲ ਦੀ ਜਿਹੜੀ ਹੈ ਇਹ ਪੈਮਾਇਸ਼ ਕੀਤੀ ਜਾਏ ਅਤੇ ਇਹ ਵਾਜਬ ਨੇ ਜਿੱਥੇ ਆਰਮੀ ਦੇ ਅਸਲਾ ਡੀਪੂ ਦੀ ਬਾਉਂਡਰੀ ਆ ਬਾਹਰਲੀ ਬਿਲਕੁਲ ਮਿੰਤੀ ਉੱਥੋਂ ਹੋਣੀ ਚਾਹੀਦੀ ਹੈ ਪਰ ਜੋ ਮੈਨੂੰ ਰਿਪੋਰਟਾਂ ਮਿਲੀਆਂ ਨੇ ਪਰ ਮੈਂ ਸੁਚੇਤ ਕਰ ਰਿਹਾ ਤੁਹਾਡੇ ਰਾਹੀਂ ਕਿਉਂਕਿ ਜਿਹੜੀ ਸਾਡੇ ਕੋਲ ਰਿਪੋਰਟ ਆਈ ਆ ਮਤਲਬ ਉਹਦੀ ਬਾਉਂਡਰੀ ਤੋਂ ਜਿਹੜੀ ਆ ਉਹ 1000 ਮੀਟਰ ਦੀ ਜਿਹੜੀ ਆ ਉਹ ਅੱਗੇ ਨਿਸ਼ਾਨਦੇਹੀ ਹੋਣੀ ਚਾਹੀਦੀ ਆ ਸੋ ਇਹਨਾਂ ਨੇ ਜਿਸ ਤਰ੍ਹਾਂ ਹੁਣ ਤੱਕ ਇਹ ਡੇਰਿਆਂ ਨੇ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਜਿਸ ਤਰ੍ਹਾਂ ਕਬਜ਼ੇ ਕੀਤੇ ਨੇ ਔਰ ਜ਼ਬਰਦਸਤੀ ਇਹਨਾਂ ਨੇ ਦਰਿਆ ਦੇ ਵਹਾਅ ਬਦਲੇ ਆ ਗੁਰਦੁਆਰਿਆਂ ਦੀਆਂ ਜ਼ਮੀਨਾਂ 'ਤੇ ਕਬਜ਼ੇ ਇੱਕ ਮੇਰੇ ਕੋਲ ਆ ਕੇਸ ਹੈ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਹੈ ਔਰ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਦੀ 13 ਮਰਲੇ ਜ਼ਮੀਨ ਹੈ ਉਹ 13 ਮਰਲੇ ਜ਼ਮੀਨ ਜਿਹੜੀ ਆ ਉਹ ਇਹਨਾਂ ਨੇ ਫਰਜ਼ੀ ਇੱਕ ਰਜਿਸਟਰੀ ਕਰਵਾਈ ਆ ਉਹਦੇ 'ਤੇ ਜ਼ਮੀਨ ਜਿਹੜਾ ਗੁਰਦੁਆਰਾ ਜਿਹੜਾ ਹੈ ਗੁਰਦੁਆਰਾ ਬਣੇ ਨੂੰ ਮੌਕੇ 'ਤੇ ਗੁਰਦੁਆਰਾ ਹੈ ਇਹਨਾਂ ਨੇ 2007-08 ਦੇ ਵਿੱਚ ਰਜਿਸਟਰੀ ਕਰਵਾਈ ਆ ਰਜਿਸਟਰੀ ਜਦੋਂ ਜਿਨ੍ਹਾਂ ਨੇ ਰਜਿਸਟਰੀ ਕਰਕੇ ਦਿੱਤੀ ਆ ਉਹਨਾਂ ਦੇ ਵੱਡਿਆਂ ਨੇ ਗੁਰਦੁਆਰਾ ਬਾਬਾ ਜੀਵਨ ਸਿੰਘ ਜਿਹੜਾ ਪਿੰਡ ਵੜੈਚ ਦੇ ਵਿੱਚ ਬਣਿਆ ਹੋਇਆ ਹੈ ਉਹਨੂੰ ਦਾਨ ਦਿੱਤੀ ਸੀ ਲੇਕਿਨ ਉਹ ਜ਼ਮੀਨ ਉਹਨਾਂ ਦੇ ਨਾਂ ਸੀ ਉਹਨਾਂ ਦੇ ਅੱਗੋਂ ਵਾਰਸਾਂ ਕੋਲੋਂ ਡੇਰਾ ਰਾਧਾ ਸਵਾਮੀਆਂ ਨੇ ਰਜਿਸਟਰੀ ਕਰਵਾ ਲਈ RTA ਦੇ ਵਿੱਚ ਮੈਂ ਜਾਣਕਾਰੀ ਲਈ ਕਿ ਇਸ ਜ਼ਮੀਨ 'ਤੇ ਮੌਕੇ 'ਤੇ ਕਬਜ਼ਾ ਕੀਤਾ ਇੱਕ ਉਹਨਾਂ ਨੇ ਜਿਹੜੀ ਰਿਪੋਰਟ ਦਿੱਤੀ ਆ ਉਸ ਰਿਪੋਰਟ ਦੇ ਵਿੱਚ ਲਿਖਦੇ ਆ ਕਿ ਇਹ ਜ਼ਮੀਨ ਜਿਹੜੀ ਆ ਇਹਤੇ ਇੰਨੇ ਇੰਤਕਾਲ ਨੰਬਰ ਦੇ ਨਾਂ ਦੇ ਇੰਤਕਾਲ ਦੇ ਨੰਬਰ ਦੇ ਰੂਹ ਨਾਲ ਡੇਰਾ ਰਾਧਾ ਸਵਾਮੀ ਮਾਲਕ ਨੇ ਅਤੇ ਮੌਕੇ 'ਤੇ ਕਬਜ਼ਾ ਵੀ ਡੇਰਾ ਰਾਧਾ ਸਵਾਮੀਆਂ ਦਾ ਹੈ ਔਰ ਇਹ ਵੀ ਲਿਖਿਆ ਹੈ ਕਿ ਉੱਥੇ ਇੱਕ ਕੋਠਾ ਹੈ ਜਦੋਂ ਕਿ ਮੌਕੇ ਦੇ ਉੱਤੇ ਗੁਰਦੁਆਰਾ ਸਾਹਿਬ ਅੰਦਰ ਹੈ ਉਸ ਜਗ੍ਹਾ ਦੇ ਵਿੱਚ 13 ਮਰਲਿਆਂ 'ਚ ਗੁਰਦੁਆਰਾ ਬਣਿਆ ਹੋਇਆ ਔਰ ਨਿਸ਼ਾਨ ਸਾਹਿਬ ਲੱਗਿਆ ਗੁਰਦੁਆਰਾ ਸਾਹਿਬ ਦੇ ਅੰਦਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਔਰ ਉੱਥੇ ਬਕਾਇਦਾ ਗ੍ਰੰਥੀ ਰਹਿੰਦਾ ਹੈ ਔਰ ਗ੍ਰੰਥੀ ਦੇ ਰਹਿਣ ਵਾਸਤੇ ਵੀ ਉੱਥੇ ਕਮਰਾ ਹੈ ਪਰ ਮਹਿਕਮਾ ਮਾਲ ਨੇ ਜਿਹੜੀ ਮੈਨੂੰ RTA ਦਿੱਤੀ ਆ ਉਹਦੇ ਵਿੱਚ ਉਹ ਲਿਖਦੇ ਨੇ ਕਿ ਇਹ ਜ਼ਮੀਨ ਜਿਹੜੀ ਆ ਇਹਤੇ ਕਬਜ਼ਾ ਜਿਹੜਾ ਉਹ ਡੇਰਾ ਰਾਧਾ ਸਵਾਮੀਆਂ ਦਾ ਹੈ ਨਹੀਂ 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 ਅਮਰਦਪਾਲ ਸਿੰਘ ਜੀ ਇਸ ਤਰ੍ਹਾਂ ਨਹੀਂ ਕਿਉਂ ਕੀ ਗੱਲ ਜੇ ਮਹਿਕਮਾ ਮਾਲ ਇਹ ਨਹੀਂ ਵੇਖੇਗਾ ਵੀ ਇਹਦੇ ਇੱਥੇ ਕੀ ਇੱਕ ਕੋਠਾ ਉਹਨਾਂ ਨੂੰ ਇੱਕ ਕੋਠਾ ਕਿਵੇਂ ਦਿਸ ਪਿਆ ਇਹ ਗੁਰਦੁਆਰੇ ਨੂੰ ਲੈ ਕੇ ਨਹੀਂ ਹੋਇਆ ਇਸ ਗੁਰਦੁਆਰੇ ਨੂੰ ਲੈ ਕੇ ਸਮਝੌਤਾ ਨਹੀਂ ਹੋਇਆ ਉਹ ਗੁਰਦੁਆਰਾ ਅੰਦਰ ਪਿੰਡ ਦਾ ਸੀ ਵੜੈਚ ਪਿੰਡ ਦਾ ਸੀ ਇਹ ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਨਾਂ 'ਤੇ ਆ ਇਹ 'ਤੇ ਮੈਂ ਉਦੋਂ ਵੀ ਲੰਮੀ ਲੜਾਈ ਲਾਇਆ ਅਤੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਜਿਹੜੇ ਧਾਰਮਿਕ ਆਗੂ ਸਮਝੌਤਾ ਕਰ ਰਹੇ ਸੀ ਅੰਮ੍ਰਿਤਪਾਲ ਸਿੰਘ ਜੀ ਇਹ ਸਵਾਲ ਤੁਸੀਂ ਉਹਨਾਂ 'ਤੇ ਕਰਿਓ ਮੈਂ ਉਹਦੇ ਵਿੱਚ ਨਹੀਂ ਹੈਗਾ ਕਿਉਂਕਿ ਮੈਂ ਤਾਂ ਉਹ ਗੁਰਦੁਆਰੇ ਦੀ ਜਗ੍ਹਾ ਛਡਾਉਣ ਦੇ ਹੱਕ 'ਚ ਸਾਂ ਇਸ ਕਰਕੇ ਆਪਾਂ ਉੱਧਰ ਨਾ ਜਾਈਏ ਆਪਾਂ ਗੱਲ ਮੌਕੇ ਦੀ ਕਰੀਏ ਦੇਖੋ ਇਹ ਉਹਨਾਂ ਦੀ ਗੱਲ ਆਪਾਂ ਨਾ ਕਰੀਏ ਆਪਾਂ ਗੱਲ ਮੌਕੇ ਦੀ ਕਰੀਏ ਭਈ
ਜਿਹੜਾ ਪਿੰਡ ਵੜੈਚ ਦੇ ਵਿੱਚ ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਨਾਂ ਦੇ ਉੱਤੇ ਬਣਿਆ ਉੱਥੋਂ ਤੱਕ ਉਹਨਾਂ ਨੇ ਜਿਹੜੀ ਆ ਉਹ ਥੱਲਿਓਂ ਰੇਤ ਜ਼ਮੀਨ ਦੀ ਮਿੱਟੀ ਜਿਹੜੀ ਆ ਕੱਢ ਰਹੀ ਆ 30-30 ਫੁੱਟ ਡੂੰਘਿਆ ਉਹ ਉਦੋਂ ਰੌਲਾ ਪਾਉਣ ਕਰਕੇ ਹੀ ਬਚਿਆ ਸੀ ਪਰ ਉਸ ਤੋਂ ਬਾਅਦ ਫਿਰ ਉਹ ਉਸ ਗੁਰਦੁਆਰੇ ਦੇ ਉੱਤੇ ਕਬਜ਼ਾ ਜਿਹੜਾ ਉਹ ਜ਼ਮੀਨ 'ਤੇ ਕਬਜ਼ਾ ਹੁਣ ਸਵਾਲ ਇਹ ਆ ਵੀ ਇੱਕ ਬੰਨੇ 'ਤੇ ਇਹ ਆਪਣੇ ਆਪ ਨੂੰ ਧਾਰਮਿਕ ਮੁਖੀ ਘੁੰਮਦੇ ਦੂਸਰੇ ਪਾਸੇ ਇਹ ਗੁਰਦੁਆਰਿਆਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਗਲਤ ਕਰਾ ਰਹੇ ਨੇ ਮੌਕੇ 'ਤੇ ਗੁਰਦੁਆਰਾ ਮਹਿਕਮਾ ਮਾਲ ਉਹਨਾਂ ਨੂੰ ਦੱਸ ਰਿਹਾ ਫਿਰ ਇਹ ਦੱਸੋ ਵੀ ਜਿਹੜੀਆਂ ਆਹ ਮੇਰੇ ਕੋਲ ਫਰਦਾਂ ਨੇ ਇਹ ਕਰੀਬ ਜਿਸ ਤਰ੍ਹਾਂ ਪਹਿਲਾਂ ਦੱਸਿਆ ਤੁਹਾਨੂੰ ਕਿ ਬੁੱਢਾ ਥੇ ਜੱਲੂਵਾਲ ਸ਼ੇਰੋ ਨਗਾਹ ਚਿੱਟਾ ਸ਼ੇਰ ਜੋਧੇ ਇਹ ਸਾਰਿਆਂ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਨੇ ਅਤੇ ਇਹਨਾਂ ਦੇ ਵਿੱਚ ਜਿਹੜੀ ਜ਼ਮੀਨ ਦੀ ਕਿਸਮ ਹੁੰਦੀ ਆ ਉਸ ਖਾਨੇ ਦੇ ਵਿੱਚ ਝੰਗੀ ਦਰਖਤ ਜਾਂ ਦਰਿਆ ਬੁਰਦ ਜਾਂ ਇਹਦੇ ਵਿੱਚ ਸਰਕੰਡਾ ਲਿਖਿਆ ਕੀ ਤੁਸੀਂ ਕਦੀ ਡੇਰੇ ਦੇ ਅੰਦਰ ਜਿਹੜੀ ਬਾਹਰ ਚਾਰ ਦੀਵਾਰੀ ਆ ਅਤੇ ਤਾਰ ਫੈਂਸੀ ਦੇ ਅੰਦਰ ਉੱਥੇ ਕਦੀ ਸਰਕੰਡਾ ਵੇਖਿਆ ਕਦੀ ਤੁਸੀਂ ਉੱਥੇ ਇਹ ਵੇਖਿਆ ਕਿ ਇੱਥੇ ਝੰਗੀਆਂ ਨੇ ਇੱਥੇ ਝਾੜੀਆਂ ਨੇ ਇੱਥੇ ਜਿਹੜਾ ਟੋਏ ਟਿੱਬੇ ਨੇ ਇੱਥੇ ਰੇਤਾ ਪਰ ਉਹ ਇੰਦਰਾਜ ਜਿਹੜਾ ਕਰਾ ਰਹੇ ਨੇ ਅਤੇ ਮਾਲ ਮਹਿਕਮਾ ਜਿਹੜਾ ਕਰਕੇ ਦੇ ਰਿਹਾ ਤੁਸੀਂ ਕਹਿ ਤਾ ਵੀ ਇਹ ਜਿਹੜਾ ਮਾਲਕਾਂ ਨੇ ਲਿਖ ਕੇ ਦੇ ਤਾ ਅਤੇ ਉਹਨਾਂ ਨੇ ਕੀ ਵੇਖਣਾ ਕਿ ਸਾਰੀ ਜ਼ਮੀਨ ਜਿਹੜੀ ਅੰਦਰ ਆ ਉਹ ਝੰਗੀ ਦਰਖਤ ਨੇ ਉੱਥੇ ਰੇਤ ਟੋਏ ਟਿੱਬੇ ਨੇ ਕੀ ਉਹ ਸਾਰੀ ਦਰਿਆ ਬੁਰਦੇ ਆ ਇਸ ਕਰਕੇ ਮਹਿਕਮਾ ਮਾਲ ਅਤੇ ਡੇਰਾ ਮੁਖੀ ਰਾਧਾ ਸਵਾਮੀ ਵੱਲੋਂ ਮਿਲੀ ਭੁਗਤ ਰਾਹੀਂ ਇਹਨਾਂ ਜ਼ਮੀਨਾਂ ਦੀਆਂ ਕਿਸਮਾਂ ਵੀ ਆਪਣੇ ਹਿਸਾਬ ਨਾਲ ਲਿਖੀਆਂ ਨੇ ਸੋ ਮੈਂ ਇੱਕੋ ਗੱਲ ਕਰਾਂਗਾ ਕਿ ਜਿਹੜੀ 80 ਏਕੜ ਜ਼ਮੀਨ ਪਿੰਡ ਵੜੈਚ ਦੀ 8/12/2016 ਨੂੰ ਹਾਈ ਕੋਰਟ ਵੱਲੋਂ ਜਿਹੜਾ ਉਹ ਆਰਡਰ ਹੋ ਚੁੱਕੇ ਨੇ ਉਹ ਜ਼ਮੀਨ ਖਾਲੀ ਕਰਨ ਦੀ ਅਤੇ ਇਹ ਰਾਧਾ ਸਵਾਮੀ ਵੀ ਮੰਨੇ ਨੇ ਕਿ ਸਾਡਾ ਇਹ ਜ਼ਮੀਨ 'ਤੇ ਕੋਈ ਕਬਜ਼ਾ ਨਹੀਂ ਜਦੋਂ ਕਿ ਉਸ ਜ਼ਮੀਨ ਦੇ ਅੰਦਰ ਸ਼ੈੱਡ ਬਣੇ ਨੇ ਉੱਥੇ ਜਿਹੜੀਆਂ ਨੇ ਇਹਨਾਂ ਨੇ ਟੋਇਲਟਾਂ ਬਣਾਈਆਂ ਹੋਈਆਂ ਨੇ ਉੱਥੇ ਪਾਰਕਾਂ ਬਣੀਆਂ ਹੋਈਆਂ ਨੇ ਇਹਦੀ ਪੜਤਾਲ ਹੋਣੀ ਚਾਹੀਦੀ ਆ ਵੀ ਇਹ ਜਿਹੜੀ 80 ਏਕੜ ਜ਼ਮੀਨ ਜਿਹਦੇ ਹਾਈ ਕੋਰਟ 'ਚੋਂ 8/12/2016 ਨੂੰ ਆਰਡਰ ਹੋਏ ਨੇ ਮੌਕੇ ਦੇ ਉੱਤੇ ਕਬਜ਼ਾ ਕੀਦਾ ਉਹ ਜ਼ਮੀਨ ਤਾਰ ਫੈਂਸੀ ਦੇ ਅਤੇ ਚਾਰ ਦੀਵਾਰੀ ਦੇ ਅੰਦਰ ਹੈ ਜਾਂ ਨਹੀਂ ਮੈਂ ਕਹਿੰਦਾ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੈ ਔਰ ਉਹਦੀ ਪੜਤਾਲ ਹੋਣੀ ਚਾਹੀਦੀ ਆ ਅਤੇ ਉਹ ਜ਼ਮੀਨ ਜਿਹੜੀ ਆ ਇਹਨਾਂ ਡੇਰਾ ਰਾਧਾ ਸਵਾਮੀਆਂ ਤੋਂ ਜਿਹੜਾ ਕਬਜ਼ਾ ਮੁਕਤ ਕਰਾਉਣੀ ਚਾਹੀਦੀ ਸਾਡਾ ਜ਼ਮੀਨ ਨਾਲ ਕੋਈ ਲਿੰਕ ਹੀ ਨਹੀਂ ਹੈਗਾ ਔਰ ਇਹਦੀ ਫਰਜ਼ੀ ਬੋਲੀ ਹੁੰਦੀ ਆ ਸਾਲ ਪਿੱਛੋਂ ਫਰਜ਼ੀ ਬੋਲੀ ਵੀ ਹੁੰਦੀ ਆ ਹੋਰ ਕੋਈ ਕਰ ਨਹੀਂ ਸਕਦਾ ਅਸੀਂ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੱਤੇ ਸੀ ਆਹ ਜਿਹੜਾ ਆਰਡਰ ਜਿਹੜੀ ਪਟੀਸ਼ਨ ਪਾਈ ਆ ਇਹਦੇ ਵਿੱਚ ਅਸੀਂ ਇਹ ਕਿਹਾ ਸੀ ਕਿ ਇਹ ਕਹਿੰਦੇ ਸੀ ਵੀ ਇਹ ਜ਼ਮੀਨ ਜਿਹੜੀ ਆ ਇਹਨੂੰ ਕੋਈ ਠੇਕੇ 'ਤੇ ਨਹੀਂ ਲੈਂਦਾ ਅਸੀਂ ਕਿਹਾ ਸੀ ਕਿ ਅਸੀਂ ਇਹ 30,000 ਰੁਪਇਆ ਪਰ ਏਕੜ ਠੇਕੇ 'ਤੇ ਲੈਣ ਨੂੰ ਤਿਆਰ ਹਾਂ ਪਰ ਬਸ਼ਰਤੇ ਕਿ ਇਹਨਾਂ ਦੀ ਚਾਰ ਦੀਵਾਰੀ ਜਿਹੜੀ ਆ ਉੱਥੋਂ ਹਟਾਈ ਜਾਵੇ ਇਹ ਸਾਡੇ ਹਾਈ ਕੋਰਟ ਦੇ ਵਿੱਚ ਬਿਆਨ ਹੈ ਜੀ ਪਿੰਡ ਦੇ ਲੋਕਾਂ ਨੇ ਦਿੱਤੇ ਆ ਬਾਹਰਦਿਆਂ ਨੇ ਬਹੁਤ ਵੱਡੀ ਪ੍ਰੈਸ ਦੀ ਕੁਰਬਾਨੀ ਹੈ ਗੁਰਮੀਤ ਰਾਮ ਰਹੀਮ ਦੇ ਪਰਦੇ ਫਾਸ ਕਰਨ ਵਾਲਾ ਛਤਰਪਤੀ ਆਪਣੀ ਕੁਰਬਾਨੀ ਦੇ ਕੇ ਅਤੇ ਗੁਰਮੀਤ ਰਾਮ ਰਹੀਮ ਦੇ ਉਹਨੇ ਪਰਦੇ ਫਾਸ ਕੀਤੇ ਅਤੇ ਉਹਨੂੰ ਜੇਲ੍ਹ ਭੇਜਿਆ ਜਿਹੜਾ ਆ ਡੇਰਾ ਰਾਧਾ ਸਵਾਮੀ ਸਤਸੰਗ ਬਿਆਸ ਹੈ ਇਹਦੇ ਪਰਦੇ ਫਾਸ ਕਰਨ ਵਾਸਤੇ ਵੀ ਪ੍ਰੈਸ ਦੀ ਬੜੀ ਵੱਡੀ ਕੁਰਬਾਨੀ ਹੈ ਅਸੀਂ ਪ੍ਰੈਸ ਦੇ ਹੱਕ 'ਚ ਮਰਵਾਉਣ ਦੇ ਨਹੀਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਉਸ ਟਾਈਮ 'ਤੇ ਦਵਿੰਦਰ ਸਿੰਘ ਭੰਗੂ ਅਤੇ ਰਿਖੀ ਉਹਨਾਂ ਦੀ ਜਿਹੜੀ ਉਹ ਜ਼ਿੰਦਗੀ ਆ ਬੜੀ ਮੁਸ਼ਕਲ ਦੇ ਨਾਲ ਬਚੀ ਸੀ ਅਤੇ ਉਹ ਜਦੋਂ ਅਖਬਾਰਾਂ 'ਚ ਖਬਰਾਂ ਲੱਗੀਆਂ ਅਤੇ ਮੈਂ ਉੱਥੇ ਉਹਨਾਂ ਦੀਆਂ ਖਬਰਾਂ ਪੜ੍ਹ ਕੇ ਗਿਆ ਸਾਂ ਅਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਜਿਹੜਾ ਸ਼ੁਰੂ ਕੀਤਾ ਅਤੇ ਇਹ ਅੱਜ ਜਿਹੜਾ ਇਹ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਹੈ ਜਿਸ ਕਰਕੇ ਮੈਂ ਤਾਂ ਪ੍ਰੈਸ ਨੂੰ ਸਲੂਟ ਕਰਦਾ ਕਿ ਇਹੋ ਜਿਹੇ ਡੇਰਿਆਂ ਦੇ ਆਪਣੀਆਂ ਜਾਨਾਂ ਹੀਲ ਕੇ ਵੀ
ਜਿਹੜਾ ਉਹ ਪ੍ਰੈਸ ਵਾਲਿਆਂ ਨੇ ਇਹਨਾਂ ਡੇਰਿਆਂ ਦੇ ਪਰਦੇ ਪਾਸ ਕੀਤੇ ਆ। ਹੋਰ ਵੀ ਜਿੱਥੇ ਕਿਤੇ ਇਸ ਤਰ੍ਹਾਂ ਦੇ ਹਾਲਾਤ ਕਿਤੇ ਹੁੰਦੇ ਨੇ, ਔਰ ਪ੍ਰੈਸ ਵਾਲੇ ਜਿਹੜੇ ਨੇ ਆਪਣੀ ਜਾਨ ਦੀ ਕੁਰਬਾਨੀ ਦੇਣ ਤੋਂ ਵੀ ਪਿੱਛੇ ਨਹੀਂ ਹਟਦੇ। ਪਰ ਅਫਸੋਸ ਹੈ ਕਿ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਅਤੇ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਇਹਨਾਂ ਲੋਕਾਂ ਦਾ ਪੱਖ ਪੂਰਤੀ। ਅਤੇ ਮੈਂ ਤੁਹਾਨੂੰ ਤਾਂ ਸਲੂਕ ਕਰਦਾ, ਦੱਸ ਦਿੰਦਾ ਅਤੇ ਆਸ ਕਰਦਾ ਕਿ ਤੁਹਾਡੀ ਜਿਹੜੀ ਚੱਲੀ ਹੋਈ ਕਲਮ ਇੱਕ ਦਿਨ ਉਹ ਦੂਰ ਨਹੀਂ। ਜਿੱਦਾਂ ਕਿ ਆਹ ਮੇਰੇ ਕੋਲ ਇੱਕ ਕੇਸ ਹੋਰ ਹੈ, ਇਹ ਮੈਂ ਤੁਹਾਡੇ ਕੋਲ ਬਾਅਦ 'ਚ ਰੱਖਾਂਗਾ, ਇਹ ਵੀ ਲਿਆਵਾਂਗਾ ਤੁਹਾਡੇ ਕੋਲ ਮੈਂ ਸਾਹਮਣੇ ਤੁਹਾਡੇ, ਕਿ ਮਰਿਆ ਬੰਦਿਆਂ ਦੀਆਂ ਜਿਹੜੀਆਂ ਨੇ ਉਹ ਰਜਿਸਟਰੀਆਂ ਕਰਵਾਈਆਂ ਇਹਨਾਂ ਨੇ। ਆਹ ਮੇਰੇ ਕੋਲ ਸਾਰੇ ਸਬੂਤ ਨੇ, ਇਹ ਬਾਅਦ 'ਚ ਰੱਖਾਂਗਾ। ਦੇਖੋ ਮੇਰੇ ਕੱਲ੍ਹ ਦੇ 3-4 ਪ੍ਰੋਗਰਾਮ ਨੇ, ਹੁਣ ਨਾਲ ਦੇ ਨਾਲ ਸਲਾਹ ਕਰਕੇ ਜੇ ਆਗਿਆ ਮਿਲੀ, ਕਿਉਂਕਿ ਹਰਿਦੁਆਰ ਇੱਕ ਰੈਲੀ ਹੈ ਅਤੇ ਉੱਥੇ ਜਾਣਾ ਵੀ ਜ਼ਰੂਰੀ ਆ, ਪਹਿਲਾਂ ਤੋਂ ਪ੍ਰੋਗਰਾਮ ਬਣੇ ਹੋਏ ਨੇ, ਇਹ ਤਾਂ ਕੱਲ੍ਹ ਆਇਆ।